ਲੁਧਿਆਣਾ ਦੇ ਵੱਲੋਂ ਇੱਕ ਵਾਰ ਫਿਰ ਤੋਂ ਹਾਈਵੇ ਜਾਮ ਕਰਨ ਦੀ ਗੱਲ ਕੀਤੀ ਗਈ ਹੈ। ਸੋ ਇਹ ਖਬਰ ਜਿਹੜੀ ਲੁਧਿਆਣੇ ਤੋਂ ਆ ਰਹੀ ਹੈ, ਤੁਸੀਂ ਦੇਖ ਸਕਦੇ ਹੋ ਪਿੱਛੇ ਕਿ ਕਿਸ ਤਰੀਕੇ ਦੇ ਨਾਲ ਲੁਧਿਆਣਾ ਫਿਰੋਜ਼ਪੁਰ ਹਾਈਵੇ ਜਿਹੜਾ ਹੈ ਉਸ ਨੂੰ ਜਾਮ ਕਰ ਦਿੱਤਾ ਗਿਆ ਕਿਸਾਨਾਂ ਵੱਲੋਂ। ਸੋ ਅੱਜ ਤਪੂਨ ਟੌਣ ਤੇ ਜਿਹੜਾ ਹਾਈਵੇ ਹੈ 2 ਘੰਟਿਆਂ ਦੇ ਲਈ ਬੰਦ ਕਰਨ ਦੀ ਗੱਲ ਕੀਤੀ ਗਈ ਹੈ। 12 ਤੋਂ 2 ਵਜੇ ਤੱਕ ਹਾਈਵੇ ਜਿਹੜਾ ਹੈ ਉਹ ਬਿਲਕੁਲ ਮੁਕੰਮਲ ਤੌਰ ਤੇ ਬੰਦ ਕਰਨ ਦੀ ਜਿਹੜੀ ਕਾਲ ਹੈ ਉਹ ਅੱਜ ਦਿੱਤੀ ਗਈ ਸੀ। ਅਤੇ ਅੱਜ 12 ਜਿਹੜੇ ਵੱਜ ਚੁੱਕੇ ਹੋਏ, ਤੁਸੀਂ ਵੇਖ ਸਕਦੇ ਹੋ ਕਤਾਰਾਂ ਗੱਡੀਆਂ ਦੀਆਂ ਕਿਸ ਤਰੀਕੇ ਦੇ ਨਾਲ ਲੱਗੀਆਂ ਹੋਈਆਂ ਨਜ਼ਰ ਆ ਰਹੀਆਂ ਨੇ ਤੁਹਾਨੂੰ। ਕਿਸਾਨ ਜਿਹੜੇ ਨੇ ਉਹਨਾਂ ਨੇ ਪੂਰੀ ਹਾਈਵੇ ਜਿਹੜਾ ਉਹ ਬਲੌਕ ਕਰ ਦਿੱਤਾ, ਚਾਹੇ ਉਹ ਸਰਵਿਸ ਲੇਨ ਹੋਵੇ, ਹਰ ਚੀਜ਼ ਨੂੰ ਬਲੌਕ ਕਰ ਦਿੱਤਾ ਹੋਇਆ। ਸੋ ਪਿੱਛੇ ਤੱਕ ਲੰਬੀਆਂ ਕਤਾਰਾਂ ਤੁਸੀਂ ਵੇਖ ਸਕਦੇ ਹੋ, ਕੁਛ ਲੋਕ ਪੈਦਲ ਨਿਕਲਣ ਦੀ ਵੀ ਕੋਸ਼ਿਸ਼ ਕਰ ਰਹੇ ਨੇ, ਹਾਲਾਂਕਿ ਪੁਲਿਸ ਵੀ ਇੱਥੇ ਮੌਕੇ ਤੇ ਮੌਜੂਦ ਹੈ। ਵੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਲੰਬੀਆਂ ਕਤਾਰਾਂ ਲੱਗੀਆਂ ਹੋਈਆਂ ਨੇ। ਸੋ ਇੱਥੇ ਜਿਹੜਾ ਪੱਕਾ ਕਿਸਾਨਾਂ ਦਾ ਮੋਰਚਾ ਜਿਹੜਾ ਉਹ ਲੱਗਿਆ ਹੋਇਆ ਸੀਗਾ, ਪਰ ਅੱਜ ਕਾਲ ਦਿੱਤੀ ਗਈ ਸੀਗੀ ਕਿ 12 ਤੋਂ 2 ਵਜੇ ਤੱਕ ਬੰਦ ਕਰ ਦਿੱਤਾ ਜਾਏਗਾ ਹਾਈਵੇ। ਸੋ ਵੇਖ ਸਕਦੇ ਹੋ 12 ਵਜੇ ਸਾਰ ਹਾਈਵੇ ਜਿਹੜਾ ਹੈ ਉਸਨੂੰ ਬੰਦ ਕਰ ਦਿੱਤਾ ਗਿਆ ਵੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਲੁਧਿਆਣਾ ਫਿਰੋਜ਼ਪੁਰ ਹਾਈਵੇ ਦੀਆਂ। ਆਵਾਜਾਈ ਜਿਹੜੀ ਲੋਕਾਂ ਦੀ ਹੈ ਉਸਨੂੰ ਮੁਕੰਮਲ ਤੌਰ 'ਤੇ ਬੰਦ ਕੀਤਾ ਗਿਆ, ਟ੍ਰੈਫਿਕ ਜਿਹੜਾ ਹੈ ਬਹੁਤ ਪਿੱਛੇ ਤੱਕ ਹੀ ਰੋਕ ਦਿੱਤਾ ਗਿਆ, ਬੈਰੀਗੇਟਿੰਗ ਲਗਾਈ ਗਈ ਹੈ ਪੁਲਿਸ ਵੱਲੋਂ ਤਾਂ ਜੋ ਟ੍ਰੈਫਿਕ ਹੈ ਉਹ ਨਾ ਵੱਧ ਸਕੇ। ਸੋ ਲੋਕਾਂ ਵੱਲੋਂ ਅਪੀਲ ਵੀ ਕੀਤੀ ਗਈ ਨੇ, ਪਰ ਤੁਸੀਂ ਦੇਖ ਸਕਦੇ ਹੋ ਕਿ ਲੋਕ ਇੱਥੇ ਵੱਡੀ ਗਿਣਤੀ ਦੇ ਵਿੱਚ ਮੌਜੂਦ ਨੇ। ਆਉਣ ਜਾਣ ਵਾਲੇ ਰਾਹਗੀਰ ਉਹਨਾਂ ਨੂੰ ਬਿਲਕੁਲ ਵੀ ਨਹੀਂ ਪਤਾ ਸੀਗਾ, ਸੋ ਇਸ ਨੂੰ ਬੰਦ ਕਰ ਦਿੱਤਾ ਗਿਆ। ਕੁਝ ਲੋਕ ਅਪੀਲ ਵੀ ਕਰਦੇ ਹੋਏ ਨਜ਼ਰ ਆਏ ਨੇ ਕਿ ਪਲੀਜ਼ ਇਸ ਨੂੰ ਖੋਲ ਦਿੱਤਾ ਜਾਵੇ, ਪਰ ਕਿਸਾਨਾਂ ਦਾ ਕਹਿਣਾ ਇਹ ਹੈ ਕਿ ਜਿਸ ਨੂੰ ਵੀ ਕੋਈ ਕੰਮ ਹੈ ਤਾਂ ਉਹ ਪਲੀਜ਼ 2 ਵਜੇ ਤੋਂ ਬਾਅਦ ਹੀ ਕਰਨ, ਸਾਡੇ ਨਾਲ ਪੂਰਾ ਸਹਿਯੋਗ ਕਰਨ। ਅਤੇ 12 ਤੋਂ 2 ਦੀ ਜਿਹੜੀ ਕਾਲ ਹੈ ਉਹ ਇਸੇ ਤਰੀਕੇ ਦੇ ਨਾਲ ਇਸਨੂੰ ਬੰਦ ਕਰ ਦਿੱਤਾ ਜਾਵੇ, ਹਾਈਵੇ ਵੀ ਬਲੌਕ ਕਰ ਦਿੱਤਾ ਜਾਵੇ। ਸੋ ਤਸਵੀਰ ਇੱਕ ਵਾਰ ਫਿਰ ਤੋਂ ਦਿਖਾਵਾਂਗੇ ਕਿ ਤਾਰਾਂ ਜਿਹੜੀਆਂ ਉਹ ਲੱਗੀਆਂ ਸ਼ੁਰੂ ਹੋ ਚੁੱਕੀਆਂ, ਕਿਉਂਕਿ ਲੁਧਿਆਣਾ ਤੋਂ ਫਿਰੋਜ਼ਪੁਰ ਹਾਈਵੇ ਹੈ, ਇਹ ਹਾਈਵੇ ਬਹੁਤ ਜ਼ਿਆਦਾ ਜਿਹੜਾ ਉਹ ਚੱਲਦਾ ਹੈ। ਸੋ ਕਿਸਾਨਾਂ ਵਿੱਚ ਰੋਸ ਵੀ ਹੈ ਕਿਉਂਕਿ ਕੱਲ੍ਹ ਲਾਠੀਚਾਰਜ ਜਿਹੜਾ ਉਹ ਕੀਤਾ ਗਿਆ ਹੈ ਹਰਿਆਣਾ ਗਵਰਨਮੈਂਟ ਵੱਲੋਂ ਵੀ। ਇਸ ਨੂੰ ਵੇਖਦੇ ਹੋਏ ਵੀ ਕਿਸਾਨਾਂ ਨੇ ਜਿਹੜਾ ਉਹ ਰਾਹ ਬੰਦ ਕਰ ਦਿੱਤਾ ਹੈ, ਗੱਡੀਆਂ ਇੱਥੋਂ ਦੀ ਹੀ ਮੁੜਨੀਆਂ ਸ਼ੁਰੂ ਹੋ ਚੁੱਕੀਆਂ ਹੋਈਆਂ ਨੇ। ਵੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਲੋਕ ਜਿਹੜੇ ਨੇ, ਮਹਿਲਾਵਾਂ ਜਿਹੜੀਆਂ ਨੇ ਜਿਨ੍ਹਾਂ ਨੂੰ ਕੋਈ ਜ਼ਰੂਰੀ ਕੰਮ ਸੀਗਾ, ਉਹ ਸ਼ਹਿਰ ਦੇ ਵਿੱਚ ਪੈਦਲ ਵੀ ਜਾਂਦੇ ਹੋਏ ਨਜ਼ਰ ਆ ਰਹੇ ਨੇ। ਪਰ ਇਸ ਅੱਜ ਨੂੰ ਮੁਕੰਮਲ ਤੌਰ 'ਤੇ ਇਸ ਨੂੰ ਬੰਦ ਕਰ ਲਿੱਤਾ ਗਿਆ। ਸੋ ਗੱਲਬਾਤ ਵੀ ਕਰਦੇ ਹਾਂ, ਅੱਜ 12 ਤੋਂ 2 ਵਜੇ ਤੱਕ ਇਸੇ ਤਰੀਕੇ ਨਾਲ ਹਾਈਵੇ ਜਿਹੜਾ ਬੰਦ ਕੀਤਾ। ਹਾਂਜੀ, ਮੈਂ ਇਸ ਤਰ੍ਹਾਂ 2 ਘੰਟੇ ਦੀ ਸੰਯੁਕਤ ਮੋਰਚੇ ਵੱਲੋਂ ਕਾਲ ਆ, 2 ਘੰਟੇ ਲਈ ਅਸੀਂ ਇਸ ਤਰ੍ਹਾਂ ਹੀ ਬੰਦ ਕਰਾਂਗੇ ਜੀ। ਜੇਕਰ ਕੋਈ ਐਮਰਜੈਂਸੀ ਕੇਸ, ਹਾਂਜੀ ਐਮਰਜੈਂਸੀ ਜ਼ਰੂਰ, ਛੋਟਾ ਐਂਬੂਲੈਂਸ ਜਾਂ ਕੋਈ ਐਮਰਜੈਂਸੀ ਇਸ ਤੋਂ ਵੀ ਹੈਗੀ ਆ ਉਹਨੂੰ ਜ਼ਰੂਰ ਅਸੀਂ ਛੋਟਾ, ਉਹ ਵੀ ਸਾਡੇ ਭਾਈ ਆ ਜੀ। ਅੱਜ ਦਾ ਜਿਹੜਾ ਇਹ ਬੰਦ ਹੈ, ਬੰਦ ਕਰਨ ਦੀ ਕਾਲ ਹੈ, ਕਿਉਂ ਦਿੱਤੀ ਗਈ ਹੈ? ਮੈਂ ਕੱਲ੍ਹ ਜੋ ਖੱਟਰ ਸਰਕਾਰ ਨੇ ਹਰਿਆਣਾ 'ਚ ਕੀਤਾ, ਕਿਸਾਨਾਂ ਨੂੰ ਬੁਰੀ ਤਰ੍ਹਾਂ ਕੁੱਟਿਆ, ਲਾਠੀ ਚਲਾਈ, ਉਹਨਾਂ 'ਤੇ ਬਹੁਤ ਅੰਨਾ ਤਸ਼ੱਦਦ ਕੀਤਾ, ਉਹਦੇ ਵਿਰੋਧ ਦੇ ਵਿੱਚ ਇਹ ਪੰਜਾਬ ਜੋ ਸੰਯੁਕਤ ਮੋਰਚਾ ਬਣਿਆ ਉਹਨਾਂ ਵੱਲੋਂ 2 ਘੰਟੇ ਦੀ ਕਾਲ ਦਿੱਤੀ ਗਈ ਆ, ਅਤੇ ਉਹਨੂੰ ਹਰ ਅਸੀਂ ਉਹ 2 ਘੰਟੇ ਦੀ ਕਾਲ ਨੂੰ ਲਾਗੂ ਕਰ ਰਹੇ ਹਾਂ। 2 ਵਜੇ ਤੱਕ ਇਹ ਕਾਲ ਮੈਮ ਸਾਰੇ ਪੰਜਾਬ ਦੇ ਵਿੱਚ ਚੱਕਾ ਜਾਮ ਰਹੇਗਾ। ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿਉਂਕਿ ਬੱਸ ਸਵਾਰ ਕਈ ਰਾਹਗੀਰ ਸੀ ਜੋ ਕਿ ਆਪਣੀਆਂ ਹੀ ਸੜਕਾਂ ਤੋਂ ਨਿਕਲਣਾ ਸ਼ੁਰੂ ਕਰ ਚੁੱਕੇ ਹੋਏ ਨੇ, ਬੈਠਣਾ ਸ਼ੁਰੂ ਕਰ ਚੁੱਕੇ ਹੋਏ ਨੇ। ਸੋ ਬੜੇ ਸਾਰੇ ਲੋਕ ਨੇ ਜੋ ਕਿ ਜਾ ਰਹੇ ਸੀਗੇ, ਪਰ ਫਿਰ ਸੰਘਰਸ਼ ਦੇ ਵਿੱਚ, ਇਸ ਸੰਘਰਸ਼ ਦੇ ਵਿੱਚ ਸ਼ਾਮਿਲ ਹੁੰਦੇ ਹੋਏ ਵੀ ਦਿਖਾਈ ਦੇ ਰਹੇ ਆ। ਸੋ ਤੁਸੀਂ ਵੇਖ ਸਕਦੇ ਹੋ ਕਿ ਲਗਾਤਾਰ ਜਿਹੜੀ ਗਿਣਤੀ ਹੈ ਉਹ ਚੱਲਦੀ ਜਾ ਰਹੀ ਹੈ, ਪਰ ਮੁਕੰਮਲ ਤੌਰ 'ਤੇ ਜਿਹੜਾ ਉਹ ਬੰਦ ਕਰ ਦਿੱਤਾ ਗਿਆ ਹਾਈਵੇ। 2 ਘੰਟਿਆਂ ਦੇ ਲਈ ਚੱਕਾ ਜਾਮ ਕਰ ਚੁੱਕੇ ਹੋਏ ਨੇ ਵੱਖੋ ਵੱਖ ਚੀਜ਼ਾਂ ਦੇ ਨਾਲ, ਬੈਰੀਗੇਟਿੰਗ ਲਗਾ ਕੇ ਵੀ, ਅਤੇ ਹੁਣ ਇੱਥੇ ਵੀ ਕਾਫੀ ਸਾਰੇ ਲੋਕ ਜਿਹੜੇ ਆ ਉਹ ਵੀ ਬੈਠਦੇ ਹੋਏ ਦਿਖਾਈ ਦੇ ਰਹੇ ਨੇ। ਕੈਮਰਾਮੈਨ ਬੌਬੀ ਦੇ ਨਾਲ ਮੈਂ ਸ਼ਿਫਾਲੀ, ਦੈਨਿਕ ਸਵੇਰਾ ਟੀਵੀ, ਲੁਧਿਆਣਾ।
अलीशा बेगम एक औरत का दुख एक औरत ही समझ सकती है। रूहानी ते काली शक्तियां दी मालकन दुनिया का सब तो चमत्कारी इल्म मेरे कोल है। मेरे कीते नु कोई कट नहीं सकता। काला इल्म करना आते तोड़ना हर एक दे बस दी गल नहीं। परेशानी जिमें लव मैरिज पति पत्नी च झगड़ा सौतन दुश्मन तो छुटकारा तलाक केस बुरे सपने विदेश यात्रा बुरी संगत ज नशा छुड़ाना बीमारी च दवा ना लगना वशीकरण एक सच्चाई है। वशीकरण करवाओ मन चाह प्यार पाओ। की तुहाडी किस्मत च लॉटरी का योग है ज नहीं सच्चाई जानो। लॉटरी नंबर पाओ भावे 649 होवे ज लोटो मैक्स 11 घंटे च करवाओ हर परेशानी का हल घर बैठे। अष्टाम पेपर ते लिख के लवो कम दी गारंटी जा कहने तो बाहर है तुरंत संपर्क करो। तुहाडी हर गल गुप्त रखी जाएगी। अलीशा बेगम। वर्ल्ड फेमस बाबा सलीम खान 21 बार गोल्ड मेडलिस्ट। सारियां थामा तो निराश होते मायूस होने वाले एक बार फोन जरूर करो जिवे चाहोगे ओवे होएगा। इट्स माय प्रॉमिस इमीडिएटली रिजल्ट ओपन चैलेंज इल्मा दे माहिर ए टू जेड समस्यावां दा फोन ते घर बैठे करवाओ हल। वशीकरण ते मुठकरनी लव मैरिज सौतन ते दुश्मन तो छुटकारा पक्का काम पक्का हल 101% गारंटी। अष्टाम पेपर समेत सब तो पहला काम करन दा वादा नौकरी प्रमोशन कारोबार च परेशानी घर च झगड़ा कोर्ट केस तलाक प्रॉपर्टी झगड़ा पति पत्नी चनबन जा दुटोना मनमोहनी वशीकरण करवाओ जा तोड़वाओ रुसे नु मनाओ। हुणे कॉल करो बाबा सलीम खान 98199 37467।